नमस्कार, तुसी वेख रहे हो पंजाब टीवी प्राइम। गढ़शंकर दे ब्लाक मालपुर विखे डिलीवरी दौरान एक प्राइवेट हस्पताल दी अणगहली कारण मां अते नवजम्मी ती दी जान खतरे दे विच पाउण दा मामला सामने आया है। जानकारी दिंदे होए राबी पत्नी जसप्रीत सिंह हालवासी मालपुर ने आरोप लगाया है कि उन्हां वल्लों डिलीवरी करवाउण दे लई मालपुर विखे एक निजी नर्सिंग होम दे विच दाखल होई सी, जिथे हस्पताल दी मालिक डॉक्टर मनमीत कौर MBBS ने 30,000 रुपए दे विच जनेपा कीता अते उसने एक लड़की नूं जन्म दिता ते उस तो बाद उसनूं घर भेज दिता गया। रावी ने दस्या कि घर पहुंचण तो बाद उसनूं दर्द होण लगी ते उसने डॉक्टर मनमीत कौर नाल संपर्क किया तां उसने दवाई लगाउण दे लई कहा। रावी ने दस्या कि उसनूं ज़्यादा परेशानी होण दे कारण जदों सिविल हस्पताल मालपुर विखे चेक करवाया गया तां उत्थे स्पष्ट होया कि उसदे टांके गलत लगा दित्ते सन। रावी ने आरोप लगाया कि जदों उन्हां वल्लों नर्सिंग हस्पताल नाल दोबारा गल कीती तां उन्हां ने पैसे दे के गल दबाउण दी कोशिश कीती, जिहड़ा कि उन्हां वल्लों इनकार कर दिता गया। रावी ने दस्या कि ओह मालपुर विखे किराए दे इक कमरे दे विच गुजारा कर रही है ते उसदी देखभाल करन वाला भी कोई नहीं है। रावी ने आरोप लगाया कि हस्पताल वल्लों लड़की दे जन्म सर्टिफिकेट देण लई 7,000 रुपए दी मंग कीती जा रही है। इस संबंध दे विच उन्हां थाना मालपुर नूं दरखास्त दे के कारवाई दी मंग कीती है। ते उधर जदों इस सारे मामले दे बारे नर्सिंग होम मालपुर दे डॉक्टर मनमीत कौर नाल गलबात कीती तां उन्हां ने अपने उत्ते लगे होए दोषां नूं नकारदे होए कहा कि मरीज राबी ने जनेपे तो पहला टेस्ट रिपोर्टां नूं गुप्त रखिया सी। उन्हां ने कहा कि जेकर उन्हां नूं इन्हां रिपोर्टां दा पहले पता हुंदा तां उन्हां ने कदे भी पेशेंट नूं हथ नहीं लगाउणा सी। ते इस सारे मामले दे विच थाना मालपुर दे ASI दिलबाग सिंह ने दस्या कि रावी दे ਬਿਆਨਾਂ ਦੇ ਆਧਾਰ ਤੇ ਪੜਤਾਲ ਕੀਤੀ ਜਾ ਰਹੀ ਹੈ ਅਤੇ ਇਸ ਸਬੰਧ ਦੇ ਵਿੱਚ ਨਿੱਜੀ ਨਰਸਿੰਗ ਹੋਮ ਅਤੇ ਸਰਕਾਰੀ ਹਸਪਤਾਲ ਮਾਲਪੁਰ ਵਿਖੇ ਛਾਣਬੀਣ ਕੀਤੀ ਜਾ ਰਹੀ ਹੈ। ਗੜਸ਼ੰਕਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ। ਸਰ, ਮੇਰਾ ਨਾਮ ਰਾਵੀ, ਮੈਂ ਮਾਲਪੁਰ ਦੀ ਰਹਿਣ ਵਾਲੀ ਹਾਂ। ਮੈਂ ਡਾਕਟਰ ਮਨਮੀਤ ਕੌਰ ਦੇ ਗਈ ਸੀ ਡਿਲੀਵਰੀ ਕਰਾਉਣ, 7ਵੇਂ ਮਹੀਨੇ 29 ਤਰੀਕ ਸੀਗੀ। ਸਰ, 30 ਤਰੀਕ ਨੂੰ ਮੇਰੀ ਗੁੜੀਆ ਹੋਈ ਆ, ਐਤਵਾਰ 3:24 'ਤੇ। ਸਰ, ਡਾਕਟਰ ਮਨਮੀਤ ਕੌਰ ਨੇ ਮੇਰੀ ਡਿਲੀਵਰੀ ਕਰਕੇ ਮੇਰਾ ਜਦੋਂ ਬੇਬੀ ਹੋਇਆ ਤੇ ਉਹਨੇ ਕਿ ਮੈਨੂੰ ਉਠਾ ਕੇ ਇੱਕਦਮ ਉਹਨੇ ਮੈਨੂੰ ਘਰ ਨੂੰ ਮਤਲਬ ਭੇਜ ਦਿੱਤਾ। ਜਦੋਂ ਉਹਨੇ ਮੈਨੂੰ ਘਰ ਨੂੰ ਭੇਜਿਆ ਸਰ, ਮੇਰੀ ਆ ਕੇ ਲੱਤ ਵਿੱਚ ਪੇਨ ਹੋਣੀ ਸ਼ੁਰੂ ਹੋ ਪਈ। ਸਰ, ਉਹਨੇ ਕੋਈ ਮੈਨੂੰ ਸਾਫ਼ ਨਹੀਂ ਕੀਤਾ, ਕੁਛ ਨਹੀਂ ਕੀਤਾ, ਕੋਈ ਵ੍ਹੀਲਚੇਅਰ ਕੁਛ ਨਹੀਂ ਦਿੱਤਾ ਕਿ ਮੈਂ ਆਪਣੇ ਰੂਮ ਤੱਕ ਤੁਰ ਕੇ ਆਪ ਗਈ। ਸਰ, ਸ਼ਨੀਵਾਰ ਗਈ ਹਾਂ, ਐਤਵਾਰ ਉਹਨਾਂ ਨੇ ਮੈਨੂੰ ਘਰ ਭੇਜ ਦਿੱਤਾ ਕਿ ਮੇਰੀ ਬਾਥਰੂਮ ਵਾਲੀ ਜਗ੍ਹਾ ਦੇ ਵਿੱਚ ਉਹਨਾਂ ਨੇ ਗਲਤ ਸਟਿਚਿੰਗ ਲਾਉਣ ਕਰਕੇ ਮੇਰੀ ਪੂਰੀ ਲੱਤ ਦੇ ਵਿੱਚ ਸਵੈਲਿੰਗ ਆ ਚੁੱਕੀ ਹੋਈ ਆ ਕਿ ਮੇਰਾ ਜਿਹੜਾ ਪਾਸਾ ਆ ਇਸ ਟਾਈਮ ਪੂਰਾ ਸਵੈਲਿੰਗ ਕਰੀ ਜਾਂਦਾ ਆ ਅਤੇ ਰੁਕਣ ਦਾ ਵੀ ਹੋਇਆ ਪਿਆ ਆ। ਪੂਰੀ ਮੇਰੇ ਇੱਧਰ ਮੂੰਹ 'ਤੇ ਵੀ ਸਵੈਲਿੰਗ ਪਈ ਜਾਂਦੀ ਆ ਅਤੇ ਡਾਕਟਰ ਮਨਮੀਤ ਕੌਰ ਦੇ ਖਿਲਾਫ਼ ਮੈਂ ਇਹੀ ਚਾਹੂੰਗੀ ਸਖ਼ਤ ਤੋਂ ਸਖ਼ਤ ਕਾਰਵਾਈ ਕੀਤੀ ਜਾਵੇ। ਸਰ, ਮੈਨੂੰ ਇੱਦਾਂ ਹੀ ਲੱਗਦਾ ਉਹਨਾਂ ਨੇ ਟੀਕਾ ਜਾਂ ਕੋਈ ਗਲਤ ਲਾਇਆ ਆ। ਸਰ, ਮੈਨੂੰ ਇਸ ਕਰਕੇ 10,000 ਰੁਪਏ ਦੀ ਮਤਲਬ ਚੋਰੀ ਫੜਾਉਂਦੇ ਸੀ। ਸਰ, ਮੈਂ ਫੜੇ ਨਹੀਂ, ਜੇ ਉਹਨਾਂ ਨੇ ਨਹੀਂ ਕੁਛ ਕੀਤਾ ਸਰ, ਉਹ ਮੈਨੂੰ 10,000 ਰੁਪਇਆ ਚੋਰੀ ਕਾਹਤੋਂ ਫੜਾਉਂਦੇ ਸੀਗੇ। ਸਰ, ਉਹ ਕਾਹਤੋਂ ਮੇਰੇ ਕਹਿੰਦੇ ਸੀ ਵੀ ਤੂੰ ਕੋਈ ਨਹੀਂ ਲੈ ਲਾ, ਮੈਂ ਤੇਰਾ ਇਲਾਜ ਕਰਵਾਉਂਦੀ ਹਾਂ। ਸਰ, ਉਹ ਹੁਣ ਮੈਨੂੰ ਕੁਛ ਵੀ ਨਹੀਂ ਜਵਾਬ ਦਿੰਦੇ ਪਏ ਇਸ ਟਾਈਮ 'ਤੇ। ਹਾਂਜੀ ਸਰ, ਹਾਂਜੀ, ਉਦੋਂ ਵੀ ਮੈਨੂੰ ਕਹਿੰਦੇ ਸੀਗੇ ਵੀ ਤੂੰ 10,000 ਰੁਪਇਆ ਲੈ ਲਾ। ਸਰ, ਹਾਲੇ ਤੱਕ ਮੇਰੀ ਗੁੜੀਆ ਦਾ ਸਰਟੀਫਿਕੇਟ ਨਹੀਂ ਦਿੰਦੀ। ਸਰਟੀਫਿਕੇਟ ਦਾ ਵੀ ਸਰ ਉਹਨੇ 7,000 ਰੁਪਇਆ ਮੰਗ ਕੀਤੀ ਆ। ਸਰ, ਲੱਤ ਦਾ ਵੀ ਹਾਲੇ ਕੁਛ ਨਹੀਂ ਦੱਸਦੀ ਪਈਗੀ, ਕਹਿੰਦੀ ਮੈਂ ਹੁਣ ਕੁਛ ਨਹੀਂ ਕਰ ਸਕਦੀ ਗੀ। ਸਰ, ਮੈਂ ਇੱਥੇ ਮਤਲਬ ਮਾਲਪੁਰ ਦੇ ਵਿੱਚ ਰਹਿੰਦੀ ਪਈ ਹਾਂ। ਸਰ, ਪੂਰੀ ਕਿਰਾਏ ਦੇ ਉੱਤੇ ਰਹਿੰਦੀ ਪਈ ਹਾਂ। ਸਰ, ਮੇਰੀ ਪੂਰੀ ਲੱਤ ਸਵੈਲਿੰਗ ਨਾਲ ਸੁੱਜੀ ਪਈ ਆ। ਸਰ, ਮੇਰਾ ਫੇਸ ਵੀ ਸੁੱਜੀ ਜਾਂਦਾ ਆ, ਮੇਰੀ ਬਾਂਹ ਵੀ ਉੱਧਰੋਂ ਪੂਰੀ ਪੇਨ ਕਰਦੀ ਪਈ ਆ, ਮੇਰੀ ਆਹ ਵੀ ਚੀਜ਼ ਇੰਨੀ ਦਰਦ ਹੋ ਰਹੀ ਆ। ਬੱਚਾ ਮੇਰਾ ਛੋਟਾ ਆ, ਉਹਨੂੰ ਮੈਂ ਆਪਣੀ ਫੀਟ ਨਹੀਂ ਦੇ ਸਕਦੀ ਗੀ ਕਿਉਂਕਿ ਇਨਫੈਕਸ਼ਨ ਮੈਨੂੰ ਹੁੰਦੀ ਪਈ ਆ। ਜੇ ਮੈਨੂੰ ਕੱਲ੍ਹ ਨੂੰ ਕੁਛ ਵੀ ਹੁੰਦਾ ਆ, ਉਹਦੀ ਡਾਕਟਰ ਮਨਮੀਤ ਕੌਰ ਜ਼ਿੰਮੇਵਾਰ ਹੋਊਗੀ। ਸਰ, ਮੇਰੀ ਦੇਖਭਾਲ ਨੂੰ ਕੋਈ ਵੀ ਨਹੀਂ ਹੈਗਾ ਗਾ। ਸਰ, ਮੈਂ ਇਕੱਲੀ ਰਹਿੰਦੀ ਹਾਂ, ਰੈਂਟ 'ਤੇ ਰਹਿੰਦੀ ਹਾਂ। ਸਰ, ਮੇਰੇ ਕੋਈ ਪੈਸਾ ਵੀ ਹੈ ਨਹੀਂ ਗਾ। ਸਰ, ਅੱਜ ਮੈਨੂੰ 10 ਦਿਨ ਹੋ ਗਏ ਘਰ ਪਈ ਨੂੰ, ਮੈਂ ਭੁੱਖੀ ਪਿਆਸੀ ਹਾਂ। ਸਰ, ਮੇਰੇ ਸਿਰਫ ਜਿਹੜੇ ਕਿਰਾਏਦਾਰ ਆ ਉਹ ਰੋਟੀ ਪਾਣੀ ਦੇ ਦੇਣ ਤਾਂ ਠੀਕ ਹੈ, ਨਹੀਂ ਤਾਂ ਸਰ ਮੇਰੇ ਕੋਲ ਕੁਛ ਨਹੀਂ ਹੈਗਾ ਇਸ ਟਾਈਮ 'ਤੇ। ਸਰ ਮੈਂ ਮਾਲਪੁਰ ਥਾਣੇ ਵਿੱਚ ਇਹਦੀ ਸ਼ਿਕਾਇਤ ਕੀਤੀ ਸੀਗੀ, ਪਰ ਹਾਲੇ ਤੱਕ ਕੋਈ ਇਹਨਾਂ ਨੇ ਮਤਲਬ ਸੁਣਵਾਈ ਨਹੀਂ ਕੀਤੀ ਹੈਗੀ ਮੇਰੀ। ਮੈਂ ਚਾਹੁੰਦੀ ਹਾਂ ਡਾਕਟਰ ਮਨਮੀਤ ਕੌਰ ਦੇ ਖਿਲਾਫ਼ ਸਖ਼ਤ ਤੋਂ ਸਖ਼ਤ ਕਾਰਵਾਈ ਹੋਈ ਜਾਵੇ। ਮੈਂ ਪਰਵਿੰਦਰ ਕੌਰ, ਮੈਂ ਮਾਲਪੁਰ ਤੋਂ ਹੀ ਹਾਂ। ਅਤੇ ਸਰ, ਇਹ ਰਾਵੀ ਆ, ਇਹ ਮਨਮੀਤ ਕੌਰ ਦੀ ਡਿਲੀਵਰੀ ਹੋਈ ਸੀਗੀ।
ਤੇ ਉਸ ਤੋਂ ਬਾਅਦ ਉਹਦੇ ਕੋਲ ਨਾ ਸਟਿਚ ਪਤਾ ਨਹੀਂ ਉਹਨੇ ਉਸ ਵੇਲੇ ਐਮਰਜੈਂਸੀ 'ਚ ਕੀ ਕੀਤਾ ਕੀ ਨਹੀਂ, ਜਦੋਂ ਸਟਿਚਿੰਗ ਓਪਨ ਕੀਤੀ ਇਹਦੇ ਉਸੇ ਦਿਨ ਸ਼ਾਮ ਨੂੰ ਇਨਫੈਕਸ਼ਨ ਸਾਰੇ ਸਰੀਰ 'ਚ ਫੈਲ ਗਈ। ਫਿਲਹਾਲ ਡਾਕਟਰ ਨੇ ਇਹਨੂੰ ਪੂਰੀ ਤਰ੍ਹਾਂ ਜਵਾਬ ਦਿੱਤਾ, ਇਹਨੇ ਉਹ ਵੀ ਸ਼ਿਕਾਇਤ ਵੀ ਕੀਤੀ ਆ, ਅਤੇ ਜਦੋਂ ਇਹ ਮਨਮੀਤ ਕੌਰ ਕੋਲ ਦੁਬਾਰਾ ਸਕੈਨ ਕਰਾਉਣ ਗਈ ਉਹਨੇ ਇਹਨੂੰ 10,000 ਰੁਪਈਆ ਦੇਣ ਦੀ ਦਿੱਤਾ ਵੀ ਦੇਣ ਦੀ ਕੋਸ਼ਿਸ਼ ਕੀਤੀ ਵੀ ਚਲੋ ਤਾਂ ਤੁਸੀਂ ਹੈ ਨਾ, ਮੈਂ ਆਪੇ ਤੇਰਾ ਤੈਨੂੰ PGI ਵੀ ਸਾਡੇ ਸਾਹਮਣੇ ਦੀ ਗੱਲ ਆ ਸਰ, PGI ਤੱਕਰ ਵੀ ਮੈਂ ਤੈਨੂੰ ਭੇਜ ਦਿੰਦੀ ਹਾਂ, ਇੱਦਾਂ ਰੈਫਰ ਕਰ ਦਿੰਦੀ ਹਾਂ, ਤੂੰ ਉੱਥੇ ਇਲਾਜ ਕਰਾ। ਪਰ ਸਰ ਉਹਦਾ ਅੱਗੇ ਪਿੱਛੇ ਕੋਈ ਹੈ ਹੀ ਨਹੀਂ, ਬੇਟੀ ਛੋਟੀ ਜੀ ਆ ਅਤੇ ਆ ਪ੍ਰਵਾਸੀ ਵਿਚਾਰੇ ਬੈਠੇ ਉਹ ਰੋਟੀ ਪਾਣੀ ਤੂੰ ਮੈਂ ਸਾਰੇ ਇੱਦਾਂ ਕਰਕੇ ਰਲ ਕੇ ਉਹਨੂੰ ਦੇਖ ਰਹੇ। ਫਿਲਹਾਲ ਉਹਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ, ਤੁਸੀਂ ਲੱਤ ਵੀ ਦੇਖ ਸਕਦੇ ਹੋ, ਉੱਦਾਂ ਵੀ ਉਹ ਬੱਚਾ ਵੀ ਬਹੁਤ ਛੋਟਾ ਜਿਹਾ ਹਜੇ, ਮਤਲਬ ਕਿ ਉਹਦੀ ਇੱਕ ਅਣਗਹਿਲੀ ਨਾ ਕਿਸੇ ਦੀ ਜ਼ਿੰਦਗੀ ਦਾਅ 'ਤੇ ਲੱਗ ਗਈ ਹੋ, ਇਹ ਹਿਸਾਬ ਲਾਓ ਤੁਸੀਂ ਹੈ ਨਾ। ਪੇਸ਼ੈਂਟ ਰਾਵੀ 29/7/2023 ਨੂੰ ਇੱਕ ਲੋਕਲ ਮੇਰੇ ਪੇਸ਼ੈਂਟ ਸੀ ਜਿਨ੍ਹਾਂ ਦੇ ਨਾਲ ਉਹ ਆਈ ਹੈ, ਔਰ ਇਹ ਪੇਸ਼ੈਂਟ 3 ਦਿਨ ਸਿਵਲ ਹੋਸਪਿਟਲ ਮਾਲਪੁਰ ਵਿੱਚ ਐਡਮਿਟ ਰਹੀ ਔਰ ਰਾਤ ਦੇ ਟਾਈਮ ਉਹਨਾਂ ਨੇ ਰੈਫਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਕੇਸ ਨਹੀਂ ਕਰ ਸਕਦੇ ਕਿਉਂਕਿ ਇਹ ਬਿਲਕੁਲ ਇਕੱਲੀ ਸੀ, ਨਾ ਇਹਦੇ ਕੋਈ ਇਨਲੋਜ਼ ਨਾ ਇਹਦੇ ਕੋਈ ਪੇਰੈਂਟਸ ਇਹਦੇ ਨਾਲ ਨਹੀਂ ਸੀਗੇ। ਅਤੇ ਲੋਕਲ ਨੇ ਜਿਹੜੇ ਇਹਨਾਂ ਦੇ ਸੀ ਫਰੈਂਡ ਉਹਨਾਂ ਦੀਆਂ 2 ਬੇਟੀਆਂ ਨਾਲ ਸੀਗੀਆਂ ਅਤੇ ਹੋਰ ਇੱਕ ਸੀਗੀ ਰਾਣੂ, ਅਤੇ ਉਹਨਾਂ ਨੇ ਬਹੁਤ ਰਿਕੁਐਸਟ ਕੀਤਾ ਕਿ ਡਾਕਟਰ ਸਾਹਿਬ ਤੁਸੀਂ ਇਹ ਪੇਸ਼ੈਂਟ ਦੇਖ ਲਓ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇਹਦੀ ਜਿਹੜੀਆਂ ਰਿਪੋਰਟਾਂ ਸੀ ਇਹਨੇ ਆਪਣੇ ਕੋਲ ਛੁਪਾ ਕੇ ਰੱਖੀਆਂ ਹੋਈਆਂ ਸੀ, ਅਗਰ ਇਹ ਰਿਪੋਰਟਾਂ ਇਹਦੀਆਂ ਮੈਨੂੰ ਦਿਖਾ ਦਿੰਦੀ ਔਰ ਉਹਦੇ ਵਿੱਚ ਮੈਂ ਦੇਖਦੀ ਅਗਰ ਰੂਬੇਲਾ IgM ਔਰ IgG ਪੋਜ਼ਿਟਿਵ ਹੈ ਔਰ HSV ਪੋਜ਼ਿਟਿਵ ਹੈ ਤਾਂ ਮੈਂ ਕਦੀ ਵੀ ਪੇਸ਼ੈਂਟ ਨੂੰ ਹੱਥ ਨਹੀਂ ਲਾਉਣਾ ਸੀ ਕਿਉਂਕਿ ਇਹ ਬਲੱਡ ਦੇ ਥਰੂ ਸਾਨੂੰ ਵੀ ਹੋਣ ਦਾ ਡਰ ਹੈ। ਇਹਦੀ ਡਿਲੀਵਰੀ ਕੀਤੀ ਅਸੀਂ ਰਾਤ ਨੂੰ ਸਾਰਾ ਇਹਦੇ ਕੋਲ ਹੀ ਰਹੇ ਔਰ 3:24 'ਤੇ ਸਵੇਰੇ ਇਹਦੀ ਡਿਲੀਵਰੀ ਹੋਈ, ਨੋਰਮਲ ਡਿਲੀਵਰੀ ਹੋਈ ਇਹ 30 ਤਰੀਕ ਨੂੰ, 30/7 ਨੂੰ। ਔਰ ਇਸ ਪੇਸ਼ੈਂਟ ਨੂੰ ਕੋਈ ਇੰਟਰਾਮਸਕੂਲਰ ਟੀਕਾ ਨਹੀਂ ਲਾਇਆ ਗਿਆ, ਜਿਹੜਾ ਅਸੀਂ IV ਗਲੂਕੋਜ਼ ਦੇ ਵਿੱਚ ਐਂਟੀਬਾਇਓਟਿਕ ਔਰ ਪੇਨ ਵਧਾਉਣ ਦੇ ਜਿਹੜੇ ਟੀਕੇ ਲੱਗਦੇ ਉਹੀ ਲੱਗੇ ਆ, IV ਲੱਗਿਆ ਔਰ ਇੱਕੋ ਹੀ ਲੱਗਿਆ ਔਰ ਉਸ ਤੋਂ ਬਾਅਦ ਉਹ ਡਿਲੀਵਰ ਕਰ ਗਈ। ਫਿਰ ਸਵੇਰੇ ਜਦ ਇਹਨੇ ਯੂਰਿਨ ਵਗੈਰੇ ਪਾਸ ਕਰ ਲਿਆ ਬਿਲਕੁਲ ਠੀਕ ਹੈ, ਇਹਨੂੰ ਅਸੀਂ ਦਵਾਈਆਂ ਲਿਖ ਕੇ ਦਿੱਤੀਆਂ ਕਿ ਤੁਸੀਂ 7 ਦਿਨ ਦਵਾਈਆਂ ਖਾਣੀਆਂ, ਆਪਣਾ ਜੇ ਟਕੋਰ ਲੈਣੀ ਇਹ ਕਰਨਾ, ਥੋੜ੍ਹੇ ਥੋੜ੍ਹੇ ਮੂਵਮੈਂਟਸ ਕਰਨੇ ਉਹ ਕਰਕੇ ਤੁਸੀਂ 7 ਦਿਨਾਂ ਤੋਂ ਬਾਅਦ ਜਾਂ 7ਵੇਂ ਜਾਂ 9ਵੇਂ ਦਿਨ ਮੇਰੇ ਕੋਲ ਆ ਕੇ ਸਟਿਚ ਰਿਮੂਵ ਕਰਾ ਲੈਣਾ। ਇਹ ਉਸ ਤੋਂ ਬਾਅਦ ਆਈ ਨਹੀਂ ਔਰ 8 ਸੈਪਟੈਂਬਰ ਨੂੰ ਇਹ ਸਿਵਲ ਹੋਸਪਿਟਲ ਗਈ। ਫਿਰ ਉਸ ਤੋਂ ਬਾਅਦ ਇਹਨੇ ਮੈਨੂੰ ਹਰਾਸਮੈਂਟ ਸ਼ੁਰੂ ਕਰ ਦਿੱਤੀ ਕਿ ਡਾਕਟਰ ਸਾਹਿਬ ਮੇਰੀ ਪੈਰ ਸੁੱਜ ਗਿਆ। ਮੈਂ ਕਿਹਾ ਕੋਈ ਗੱਲ ਨਹੀਂ ਤੂੰ ਮੇਰੇ ਕੋਲ ਆ ਜਾ। ਮੈਂ ਇਹਦਾ ਚੈੱਕ ਕੀਤਾ 12 ਤਰੀਕ ਨੂੰ, 12 ਸੈਪਟੈਂਬਰ ਨੂੰ, ਔਰ ਉਹਦੇ ਜਿਹੜੇ ਇਨਵੈਸਟੀਗੇਸ਼ਨ ਲਿਖੇ ਸੀ ਉਹਦੇ ਲਈ ਮੈਂ ਇਹਨੂੰ 10,000 ਦੀ ਹੈਲਪ ਦਿੱਤੀ ਜਿਹੜੇ ਕਿ ਮੇਰੇ CCTV ਵਿੱਚ ਰਿਕਾਰਡ ਨੇ। ਔਰ ਫਿਰ ਹੁਣ ਇਹਨੇ ਸਭ ਪੰਗਾ ਖੜ੍ਹਾ ਕਰ ਦਿੱਤਾ ਥਾਣੇ ਦਾ ਔਰ ਮੀਡੀਆ ਦਾ, ਔਰ ਇਹ ਮੈਨੂੰ ਹਰਾਸਮੈਂਟ ਕਰਨਾ ਚਾਹੁੰਦੀ ਹੈ, ਮੈਨੂੰ ਬਲੈਕਮੇਲ ਕਰਕੇ ਖਰਾਬ ਕਰਨਾ ਚਾਹੁੰਦੀ ਹੈ। ਇਹ ਅੱਜ ਮੈਂ ਡਿਊਟੀ ਅਫਸਰ ਮੌਜੂਦ ਸੀ ਅਤੇ ਇੱਕ ਕਰੀਬ 9:30 ਮੈਨੂੰ ਮੁਨਸ਼ੀ ਆਪਣੇ ਦਾ ਸੁਖਪ੍ਰੀਤ ਦਾ ਫੋਨ ਆਇਆ ਵੀ ਇੱਕ ਕੰਪਲੇਂਟ ਆਈ ਆ ਇੱਕ ਲੜਕੀ ਦੀ, ਰਾਵੀ ਪਤਨੀ ਜਸਪ੍ਰੀਤ ਸਿੰਘ, ਅਤੇ ਬਾਸੀ ਰਾਮਪੁਰ ਝੰਜੋਵਾਲ ਦੇ ਰਹਿਣ ਵਾਲੀ ਆ ਅਤੇ ਹੁਣ ਇਹ ਅੱਜ ਕੱਲ੍ਹ ਰਹਿੰਦੀ ਆ ਪੰਡਿਤ ਰੰਗਲਾਲ ਜੀ ਦੇ ਘਰ ਕਿਰਾਏ ਪਰ, ਅਤੇ ਉਹਦੇ ਇਨਫੈਕਸ਼ਨ ਵਗੈਰਾ ਹੋਈ ਆ, ਜਿਹਨੇ ਦੱਸਿਆ ਕਿ ਮੇਰਾ ਇਲਾਜ ਜਿਹੜਾ ਮੇਰੀ ਡਿਲੀਵਰੀ ਇੱਥੋਂ ਮਨਮੀਤ ਕੌਰ ਡਾਕਟਰ ਦੇ ਹੋਈ ਸੀ, ਉਸ ਤੋਂ ਬਾਅਦ ਇਹਨੇ ਮੇਰੇ ਟਾਂਕੇ ਵਗੈਰਾ ਲਗਵਾਏ ਸੀ ਜਿਹੜੇ ਇਹਨੇ ਕਿਹਾ ਸੀਗਾ ਵੀ ਖੁਰਜਣੇ ਨੇ, ਲੇਕਿਨ ਉਹ ਖੁਰੇ ਨਹੀਂ ਅਤੇ ਮੈਂ ਬਾਅਦ ਵਿੱਚ ਜਾ ਕੇ ਸਿਵਲ ਹਸਪਤਾਲ ਹੁਸ਼ਿਆਰਪੁਰ ਤੋਂ ਉਹ ਟਾਂਕੇ ਖਿਲਾਏ ਆ ਜਿਨ੍ਹਾਂ ਦੇ ਕਰਕੇ ਮੇਰੇ ਸੱਜੀ ਲੱਤ ਦੇ ਵਿੱਚ ਸੋਜਿਸ਼ ਆ ਗਈ ਆ ਅਤੇ ਇਨਫੈਕਸ਼ਨ ਹੋ ਗਈ ਆ, ਜਿਸ ਸੰਬੰਧੀ ਮੈਂ ਸਿਵਲ ਹਸਪਤਾਲ ਵੀ ਪੁੱਜ ਕੇ ਡਾਕਟਰ ਸਾਹਿਬ ਤੋਂ ਪੁੱਛਿਆ, ਫਿਰ ਰੰਗਲਾਲ ਜੀ ਦੇ ਘਰ ਪੁੱਜ ਕੇ ਉਹਦਾ ਛੋਟਾ ਅਤੇ ਵੱਡਾ ਲੜਕਾ ਸੀ ਉਹਨਾਂ ਦੀ ਹਾਜ਼ਰੀ ਦੇ ਵਿੱਚ, ਉਹ ਜਿਹੜੀ ਲੜਕੀ ਆ ਉੱਥੇ ਉਹਨਾਂ ਦੇ ਕਿਰਾਏ 'ਤੇ ਰਹਿੰਦੀ ਆ, ਉਹ ਤੋਂ ਸਾਰਾ ਪਤਾ ਕੀਤਾ ਅਤੇ ਉਹਨੂੰ ਮੈਂ ਦੱਸਿਆ ਵੀ ਇਹ, ਪਰ ਮੈਂ ਜਦੋਂ ਇੱਥੇ ਆ ਕੇ ਇੱਥੇ ਪਤਾ ਕੀਤਾ ਅਤੇ 29/7/2023 ਨੂੰ 8:30 ਸਿਵਲ ਹਸਪਤਾਲ ਤੋਂ ਰੈਫਰ ਹੋ ਕੇ ਇੱਥੇ ਆਈ ਸੀ ਮਨਮੀਤ ਡਾਕਟਰ ਦੇ ਕੋਲ, ਠੀਕ ਹੈ। 30/7 ਨੂੰ 23:24 'ਤੇ ਸਵੇਰੇ ਦੀ ਡਿਲੀਵਰੀ ਹੋ ਗਈ ਹੈ, ਨੋਰਮਲ ਡਿਲੀਵਰੀ ਹੋਈ ਆ, ਆਪਰੇਸ਼ਨ ਨਹੀਂ ਹੋਇਆ, ਅਤੇ ਉਸ ਤੋਂ ਬਾਅਦ ਵਿੱਚ ਇਹਦੇ ਇਨਫੈਕਸ਼ਨ ਹੋਣ ਦੇ ਕਾਰਨ ਇਹਦੀ ਜਿਹੜੀ ਆ ਲੱਤ ਵਗੈਰਾ 'ਤੇ ਕੋਈ ਪ੍ਰੋਬਲਮ ਆਈ ਆ, ਅਤੇ ਮੈਂ ਡਾਕਟਰ ਸਾਹਿਬ ਤੋਂ ਪਤਾ ਕੀਤਾ, ਉਹ ਕਹਿੰਦੇ ਵੀ ਆਪਰੇਸ਼ਨ ਦੇ ਕਾਰਨ ਇਹਦਾ ਨਾ ਕੋਈ ਆਪਰੇਸ਼ਨ ਹੋਇਆ ਵਾ ਅਤੇ ਇਹਦੇ ਉੱਦਾਂ ਕੋਈ ਪੇਟ 'ਚ ਇਨਫੈਕਸ਼ਨ ਹੋਣ ਕਰਕੇ ਹੈਗੀ ਆ, ਅਤੇ ਇਹਦੇ ਮੈਂ ਟੈਸਟਾਂ ਬਾਰੇ ਪੁੱਛਿਆ ਅਤੇ 2-3
टेस्ट जिहड़े एच आई वी होर दो तीन टेस्ट पॉजिटिव आए आ। वह कहिंदे वी मैं जिहड़ा इहदा ऑपरेशन किया मैं खतरे दे विच पै के किया जिहदा बारे मैनूं हुणे हुणे 5-7 मिनट पहलां पता लगा जिहदी रिपोर्ट मैं ले ली मैं फोटो खिंच ली आ बाकी मैं लोड़ पैण ते तुहानूं दे भी दिआंगा।